ਲਓ ਜੀ ਕਰਤਾ ਕੰਮ ਉਹੀ ਗੁਰੀ ਵੀਰ ਬੈਠਣ ਲੱਗੇ ਵਲੌਗ ਬਣਾਏਗਾ ਹਾਂ ਅੱਜ ਮੈਂ ਬਣਾਉਣਾ ਤੇ ਗਾਈਜ਼ ਅਸੀਂ ਸੀਟੀ ਤਾਂ ਪੂਰੀ ਟਾਇਟ ਕਰਤੀ ਫਿੱਟ ਹੋ ਗਈ ਲਓ ਜੀ ਗੁਲਜ਼ਾਰੇ ਨੇ ਟਰਾਲੀ ਪਾ ਲਈ ਗੁਲਜ਼ਾਰੇ ਅੱਜ ਫਿਰ ਤੂੰ ਵਲੌਗ ਬਣਾਏਗਾ ਹਾਂ ਅੱਜ ਮੈਂ ਬਣਾਉਣਾ ਹੁਣ ਆਪਾਂ ਲੈਣ ਚੱਲਿਆ ਤੇਲ ਹਾਂ ਗਾਹਾਂ ਅੱਗੇ ਅੱਗੇ ਵਲੌਗ ਦੇਖਿਓ ਅੱਛਾ ਢੋਲ ਧਰ ਲੈ ਹਾਂਜੀ ਇੱਕ ਕੈਨ ਵੀ ਧਰ ਲਈ ਇੱਕ ਹਾਂ ਇੱਧਰ ਹੀ ਆਜਾ ਉੱਧਰ ਹੀ ਆਜਾ ਦਿਵਾ ਪੈ ਗਈ ਹੋਰਾ ਹੋਰਾ ਜੰਮ ਗਿਆ ਵਿਚਾਰੇ आप ही पावेगा तू पचास लीटर पै गया पूरा गुलजारे हूं भी जमया पे तेरे पग से पंताली हजार सात सौ ठीक है ਲਿਆਂਦਾ ਸੀ ਤੇਲ ਹੁਣ ਘਰੇ ਆ ਗਏ ਘਰੇ ਆ ਕੇ ਹੁਣ ਢੋਲ ਲਾਉਂਦੇ ਕੱਲਾ ਲਾ ਦੇਗਾ ਦੇਖਦੇ ਹਾਂ ਅੱਜ ਦੋ ਜਾਣੇ ਲਾਉਣੇ ਆਪਾਂ ਜੇ ਮੈਂ ਕੱਲਾ ਲਾਵਾਂ ਕੱਲੇ ਤੋਂ ਲੈਣਾ ਨਹੀਂ ਬਾਈ ਚੱਲ ਸੱਤ ਲਾ ਨਹੀਂ ਲੈਣਾ ਨਹੀਂ ਹਜ਼ਾਰ ਹਜ਼ਾਰ ਦੀ ਸੱਤ ਜਾਂ ਤੂੰ ਲਾ ਦੇ ਜਾਂ ਮੈਂ ਲਾ ਦਿੰਦਾ ਲੈਣਾ ਨਹੀਂ ਹੈ ਦੇਖ ਲਾ ਨਹੀਂ ਲੈਣਾ दस ला सर्त जा तू मेनू दई ना मन का किसी पास नहीं है ट्राई नहीं मैं लाऊंगा फिर जो सर्त लावेगा फिर नहीं मैं लाऊंगा है नहीं फिर तू सर्त ला मैं ला ना वेलकम है गाइस तुहाडा सारिआं दा एक होर नवें व्लॉग दे विच जिदा तुसीं देखिआ ना डैडी उन्होंने अज व्लॉग किया सीगा थोड़ा जिहा ते डैडी हुण तेल भरा लिया है ते बाकी हुण आपां चले सीगे गुरी वीरे नाल गुरी वीरे नाल आपां तां चलेंगे उन्होंने कुछ मतलब करना सीगा हुण तुहानूं गुरी वीरे ही दसूगा की करना जी आपां ने मशीन दे उहो करना नट लगाउणा बिल्डिंग ओके मक्की बीजण करके आपां जाने कि हुण उह संद सुंद ठीक करा लईए सारे फिर बाद चो टाइम नहीं लगदा उह खड़ा मेरे वीरे जाउंडी यार ते ये तुम देख सकते चरंजा पंज है अपना तो बाकी खोल दें गेट तो अंदरों मशीन पा के ना फिर पहला टांका जो लवा के लिया उस तो बाद फिर रूटावीटर पावे फिर बाह के आवेंगे है ना फिर तुम दिखावे अज ट्रैक्टर चला के आ वाला यदि रेस देख लो तुम खोल ही नहीं हुई ओरिजिनल इतने तक ही जाती है रेस तो मैं चाबी चक के लियानी भुल गया हम चक ली हम खोल दें गेट आप इधर अपने गुरी वीरे के डैडी जी कर ले सैल्फ मारती कहने मेरे वीरो हुण पाउने आपां मशीन चाबी काढ लिओ वीरे ओ देखो लै पानी जी वेस्टेज बंद कर दी टूटी इधर दी होगी ए आ सी चक्को जी करती बंद उई पानी खराब होई जांदा गा पता नहीं कौन चलदा छड गया मैं इधर अज खास टाइम मगर आया आ देखो तुसीं सरों दोने अपनियां ट्रालियां खड़ियां ने ते आपां ने पाउणी आ आ मक्की बीजण वाली मशीन इहदे मूहरे हल भी खड़े आ ते आ मशीन भी खड़ी आ पहला मशीन पा के परां करनी पैनी आ फिर हल पाने पैने आ फिर आपां नूं किते जाके आ मशीन पाउणी पैनी आ रूटावेटर आही पाउणा या दूजा पालांगे ओह पालांगे ते गाइज आपां मशीन तां पा ली सीगी ते हुण असीं इक चीज ट्राई करके देखदे सीगे मूहरों चक के देखदे सीगे इहदे वेट आ ना मूहरों तां नहीं चक्कया जांदा गुरी वीर ने हिला दित्ता सीगा मूहरों इक वार ते बाकी कढ दईए मशीन कढ के हल पाउणे आ हल कढ दईए इधर फिर उह मशीन पा के बाहर कढ लैणे आपां गाइज आपां मशीन तां पा ली ते इहदे नाल कित्थे वेल्डिंग कराउणा तुहानूं मैं उत्थे जाके दसूंगा ते गुरी वीरा मेरे नाल आ जिंदा असीं लाया है चलो हुण चलदे आ कित्थे जाणा आपां लओ जी करता कम उही गुरी वीरा बैठण लग्या शीशा ऐ टुट गया के थल्ले लग्या भाई इहनूं पता हुण की कर ना ना इत्थों मारूंगा के अंदर इत्थे रख दे हुण इहनूं की कराउणा गा गाइस नुकसान हो गया साडा किन्ने रुपयां दा किन्ने दा लिआंदा सी शीशा पता नहीं किन्ने दा इहनूं सिट दिंदे आ इधर आपां अंदर सारा कांच टैं टैं इह हैगा स्पाइडरमैन दा जाला ते शीशा टुट चुक्या गा इह भी खोल दांगे ते इह यार गलती सीगे सर्च वाले लादे सीगे पहलां भी इक वार टुट गया सीगा ते हुण आ नवां लिआ के लाया सी इह भी टुट गया इहनूं सिट दिंदे आ किधर सिट पहला इतला टुटिया सी हुण इतला टुट गया इहनूं आपां सिट्टे आउणे आगे इहदा हुण कोई काम नहीं हैगा
ਲੋ ਵੀ ਗਾਈਸ ਇਹ ਤਾਂ ਹੋ ਗਿਆ ਕੰਮ ਇੱਥੇ ਰੱਖ ਦਿੰਨੇ ਇਹਨੂੰ ਫੇਰ ਆ ਕੇ ਦੇਖਾਂਗੇ ਕਦੇ ਇੱਕ ਸ਼ੀਸ਼ਾ ਗਿਆ ਦੂਜਾ ਵੀ ਖੋਲ ਦੇਣਾ ਹੁਣ ਆ ਪੈਪ ਸਣੀ ਖੋਲ ਦੇਣਾ ਚਲੋ ਹੁਣ ਆਪਾਂ ਚੱਲਦੇ ਆਂਗੇ ਕੋਈ ਕੰਮ ਤਾਂ ਹੈ ਨਹੀਂ ਇਹਦਾ ਮੈਂ ਇਹਦਾ ਅੱਜ ਤੱਕ ਨਹੀਂ ਵਰਤੇ ਸ਼ੀਸ਼ੇ ਉਵੇਂ ਲੱਗਦਾ ਹੁੰਦਾ ਵੀ ਹਨਾ ਲਵਾ ਲਓ ਮਗਰ ਟਰਾਲੀ ਬੈਗ ਲਾਉਣ ਨੂੰ ਵਧੀਆ ਮੈਂ ਅੱਜ ਤੱਕ ਨਹੀਂ ਦੇਖਿਆ ਸੀ ਪਿੱਛੇ ਦੇਖ ਕੇ ਲਾਉਂਦੇ ਹੁੰਦੇ ਟਰਾਲੀ ਆਹ ਸ਼ੀਸ਼ਾ ਵੀ ਨਹੀਂ ਦੇਖਿਆ ਮੈਂ ਤਾਂ ਆਪਣੇ ਵਾਸਤੇ ਕੋਈ ਸ਼ੀਸ਼ਾ ਨਹੀਂ ਹੈਗਾ ਸਾਰੇ ਖੋਲ ਕੇ ਧਰਤੇ ਮੈਂ ਇੱਕ ਜਦੋਂ ਡਾਊਨ ਸੀਲਿੰਗ ਕਰਨੀ ਸੀ ਉਦੋਂ ਪਹਿਲਾਂ ਹੀ ਖੋਲਤੇ ਸੀ ਆਹ ਡੰਡੇ ਵੀ ਖੋਲਤੇ ਸੀ ਇਹਦੇ ਵੀ ਖੋਲੇ ਹੋਏ ਆ ਇੱਥੇ ਜਿਹੜੇ ਲੱਗੇ ਹੁੰਦੇ ਆ ਉਹ ਇੱਦਾਂ ਸਿੰਪਲ ਵਧੀਆ ਲੱਗਦਾ ਉਹ ਡੰਡੇ ਜੇ ਵਧੀਆ ਨਹੀਂ ਲੱਗਦੇ ਅਤੇ ਗਾਈਜ਼ ਅਸੀਂ ਵਰਕਸ਼ਾਪ 'ਤੇ ਤਾਂ ਪਹੁੰਚ ਗਏ ਸੀਗੇ ਇੱਥੇ ਆਪਾਂ ਜਿਹੜਾ ਨਟ ਵੈਲਡਿੰਗ ਕਰਾਉਣਾ ਤੁਹਾਨੂੰ ਮੈਂ ਦਿਖਾਉਣਾ ਇੱਕ ਵਾਰ ਹੋਈ ਵੀਰੇ ਮਾੜਾ ਜਿਹਾ ਇੱਧਰ ਅੱਛਾ ਉੱਧਰ ਅਤੇ ਗਾਈਜ਼ ਤੁਹਾਨੂੰ ਮੈਂ ਦਿਖਾਉਣਾ ਇੱਧਰਲੇ ਪਾਸੇ ਨਟ ਹੈਗਾ ਨਾ ਆਹ ਵਾਲਾ ਜਿਹਦੇ 'ਚ ਆਹ ਪੱਤੀ ਘਸੀ ਜਾਂਦੀ ਆ ਜਿਹਦੇ ਨਾਲ ਜਦੋਂ ਆਪਾਂ ਸਾਫ਼ ਵਗੈਰਾ ਕਰਨਾ ਹੁੰਦਾ ਰੇਹ ਰੂਹ ਕੱਢ ਕੇ ਸਾਫ਼ ਕਰਨਾ ਹੁੰਦਾ ਨਾ ਉਦੋਂ ਕਰਦੇ ਹੁੰਦੇ ਹਾਂ ਅਤੇ ਹੁਣ ਆਪਾਂ ਆਹ ਵਾਲਾ ਨਟ ਆ ਜਿਹੜਾ ਇੱਧਰਲੀ ਸਾਈਡ ਵੈਲਡਿੰਗ ਕਰਾਉਣਾ ਤੁਹਾਨੂੰ ਮੈਂ ਨੀਚੋਂ ਹੀ ਦਿਖਾਉਣਾਗਾ ਦੇਖੋ ਤੁਸੀਂ ਆਹ ਦੇਖੋ ਤੁਸੀਂ ਉਰੇ ਆਹ ਨਟ ਵੈਲਡ ਕਰਾਉਣਾ ਉਹਦੇ ਇੱਥੇ ਨਾ ਪੱਤੀ ਨਹੀਂ ਘਸੀ ਜਾਂਦੀ ਇੱਕ ਨਟ ਦੇ ਆਪਾਂ ਤਿੱਗੀ ਖੜਨੀ ਆ ਅਤੇ ਗਾਈਜ਼ ਹੁਣ ਇੱਧਰ ਵੈਲਡਿੰਗ ਜੀ ਕਰ ਰਹੇ ਸੀਗੇ ਅਤੇ ਮੈਂ ਨਾ ਹੁੱਡ ਚੱਕ ਕੇ ਤਾਰ ਕੱਢਤੀ ਅਲਟੀਨੇਟਰ ਦੀ ਅਤੇ ਮੈਂ ਇੱਕ ਚੀਜ਼ ਦੇਖ ਰਿਹਾ ਸੀਗਾ ਵੀ ਇਹਦੇ ਹਾਰਨ ਦੇਖੋ ਤੁਸੀਂ ਕਿੰਨੇ ਘੈਂਟ ਲੱਗੇ ਹੋਏ ਆ ਮਸਲ ਹਾਰਨ ਨੇਗੇ ਇਹਦੇ 'ਚ ਇਹਨਾਂ ਦਾ ਮੈਂ ਨਾਮ ਭੁੱਲ ਗਿਆ ਯਾਰ ਮਜ਼ਾ ਨਹੀਂ ਮਸਲ ਹਾਂ ਹੁਣ ਮੇਰੇ ਯਾਦ ਆ ਗਿਆ ਅਮੈਰੀਕਨ ਮਸਲ ਨਾਮ ਹੈ ਇਹਦਾ ਇਹਦਾ ਮਤਲਬ ਵੀ ਬਹੁਤ ਸੋਹਣੀ ਆਵਾਜ਼ ਇਹਨਾਂ ਦੀ ਨਿੱਕੇ ਨਿੱਕੇ ਨੇਗੇ ਆਵਾਜ਼ ਬਹੁਤ ਸੋਹਣੀ ਇਹਨਾਂ ਦੀ ਅਤੇ ਗਾਈਜ਼ ਤੁਸੀਂ ਦੇਖ ਸਕਦੇ ਨਟ ਤਾਂ ਆਪਣਾ ਵੈਲਡਿੰਗ ਹੋ ਗਿਆ ਅਤੇ ਪੱਤੀਆਂ ਵਗੈਰਾ ਸਾਰੀਆਂ ਕਸਤੀਆਂ ਆਪਾਂ ਹੁਣ ਚੱਲਦੇ ਹਾਂਗੇ ਰੂਟਾਵੀਟਰ ਪਾਉਂਦੇ ਹਾਂ ਘਰੇ ਚੱਲ ਕੇ ਅਤੇ ਫਿਰ ਉਸ ਤੋਂ ਬਾਅਦ ਵਾਹ ਕੇ ਆਵਾਂਗੇ ਹੈਨਾ ਵੀ ਕੀ ਦੁਬਾਰੇ ਕਹੀਂ ਠੀਕ ਆ ਅਤੇ ਲਓ ਵੀ ਮਿੱਤਰੋ ਆਪਾਂ ਮਸ਼ੀਨ ਕੱਢ ਕੇ ਰੂਟਾਵੀਟਰ ਪਾ ਲਿਆ ਅਤੇ ਇਹ ਟਰੈਕਟਰ ਆ ਨਾ ਮੂਹਰੋਂ ਥੋੜ੍ਹਾ ਜਿਹਾ ਲੰਬਾ ਕਰਕੇ ਇਹ ਉੱਡਦਾ ਜ਼ਿਆਦਾ ਆ ਅਤੇ ਇਹ ਤੁਹਾਨੂੰ ਦਿਖਾਵਾਂਗੇ ਨਾਲੇ ਉੱਚੇ ਟਾਇਰਾਂ ਕਰਕੇ ਅਤੇ ਅੱਜ ਵਾਹੁਣਾ ਹੈਗਾ ਥੋੜ੍ਹਾ ਜਿਹਾ ਵਾਹੁਣਾ ਸੀਗਾ ਬਾਈ ਕਿਹੜਾ ਖੱਤਾ ਵਾਹੁਣਾਗਾ ਆਪਾਂ ਜਿੱਥੇ ਆਲੂ ਆਪਾਂ ਰੱਖਣੇ ਆਗੇ ਉੱਥੇ ਵਾਹੁਣਾ ਗਾ ਅਤੇ ਉਹ ਵੀ ਚੱਲ ਕੇ ਵਾਹੁਣੇ ਆਗੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਚਲੋ ਫਿਰ ਖਿੱਚ ਦਿੰਦੇ ਹਾਂ ਕਿਹੜਾ ਟਰੈਕਟਰ ਗੁਰੀ ਵੀਰਾ ਲਿੰਕਾਂ ਟਾਇਟ ਕਰਦੇ ਸੀਗੇ ਅਤੇ ਗਾਈਜ਼ ਹੁਣ ਆਪਾਂ ਸੀਟੀ ਲੈਣ ਆਏ ਸੀਗੇ ਗੁਰੀ ਟਰੈਕਟਰ 'ਤੇ ਆਪਾਂ ਨਾ ਸੀਟੀ ਲਾ ਕੇ ਦੇਖਦੇ ਹਾਂ ਅਤੇ ਮੈਨੂੰ ਲੱਭਣੀ ਪੈਣੀ ਆ ਪਤਾ ਨਹੀਂ ਮੈਂ ਕਿੱਥੇ ਰੱਖਤੀ ਆਹ ਸੀਗੀ ਗਾਈ ਸੀਟੀ ਆਪਣੇ ਟਰੈਕਟਰਾਂ ਦੇ ਤਾਂ ਜਾਣੀ ਕਿ ਉਹ ਵੱਡਾ ਸੀਗਾ ਉਹਦੇ ਕਰਕੇ ਫਿੱਟ ਨਹੀਂ ਹੁੰਦੀ ਇਹਤੇ ਲਾ ਕੇ ਦੇਖਾਂਗੇ ਆਪਾਂ ਅਤੇ ਤੁਹਾਨੂੰ ਦਿਖਾਵਾਂਗੇ ਆਹ ਦੇਖੋ ਗਾਈਜ਼ ਹੁਣ ਅਸੀਂ ਸੀਟੀ ਫਿੱਟ ਕਰਕੇ ਦੇਖਣ ਲੱਗੇ ਹਾਂਗੇ ਨਹੀਂ ਨਹੀਂ ਐਂ ਹੋਊਗੀ ਰੁਕ ਜਾ ਮੈਂ ਦੱਸਦਾ ਇੱਦਾਂ ਹੋਊ ਲੈ ਫਟਾਓ ਇਹਨਾਂ ਇੱਦਾਂ ਲੱਗੂਗੀ ਇੱਦਾਂ ਲੱਗਦੀ ਹੈ ਇਹ ਸੀਟੀ ਅਤੇ ਗਾਈਜ਼ ਅਸੀਂ ਸੀਟੀ ਤਾਂ ਪੂਰੀ ਟਾਇਟ ਕਰਤੀ ਫਿੱਟ ਹੋ ਗਈ ਅਤੇ ਹੁਣ ਇੱਕ ਵਾਰ ਸਟਾਰਟ ਕਰਕੇ ਤੁਹਾਨੂੰ ਆਵਾਜ਼ ਸੁਣਾਉਂਦੇ ਹਾਂ ਕੁਛ ਫਰਕ ਪਿਆ ਇੱਕ ਵਾਰ ਹੈਲੋ ਜੀ ਚੌਕ ਜੀ ਚੱਕਤੀ ਆਪਾਂ ਹੁਣ ਕਰਦੇ ਹਾਂ ਸਟਾਰਟ ਨਾ ਜੀ ਆਪਾਂ ਸੀਟੀ ਦੂਜੇ ਲੋਡ ਕਰਕੇ ਲਾਉਣੀ ਪਊਗੀ ਗਾਈਜ਼ ਹੁਣ ਆਪਾਂ ਇਹਦੀ ਸੈਟਿੰਗ ਕੀਤੀ ਹੈਗੀ ਉੱਪਰਲੇ ਪਾਸੇ ਕੱਸ ਕੇ ਦੇਖੀ ਆ ਹੁਣ ਸਟਾਰਟ ਕਰਕੇ ਦੇਖਦੇ ਹਾਂ ਹੋ ਗਈ ਇੱਕ ਅਸੀਂ ਨਹੀਂ ਜਾਂਦੀ ਯਾਰ ਪਤਾ ਨਹੀਂ ਖੜਦੀ ਨਹੀਂ ਗੀ ਇੱਕ ਵਾਰ ਤੁਹਾਨੂੰ ਮਤਲਬ ਲਾ ਕੇ ਹੁਣ ਚਲਾ ਕੇ ਦਿਖਾਉਂਦੇ ਹਾਂ ਅਤੇ ਹੁਣ ਤੁਹਾਨੂੰ ਆਪਾਂ ਉਹਦੇ ਵਿੱਚ ਪਾ ਕੇ ਚਲਾ ਕੇ ਦਿਖਾਉਂਦੇ ਹਾਂਗੇ ਦੇਖੋ ਤੁਸੀਂ ਗਾਈਜ਼ ਕਿੰਨੀ ਵਧੀਆ ਵੱਜਦੀ ਆ ਆਓ ਜੀ ਆਪਾਂ ਸੀਟੀ ਫਿੱਟ ਕਰਤੀ ਇਹ ਫਿੱਟ ਕਿਵੇਂ ਹੋਈ ਆ ਉਹ ਮੈਂ ਤੁਹਾਨੂੰ ਦੱਸ ਦਾਂਗਾ ਜਿਹੜੀ ਆ ਪੱਤੀ ਆ ਨਾ ਇਹ 'ਚ ਮੈਂ ਥੋੜ੍ਹਾ ਜਿਹਾ ਬੈਂਡ ਪਾ ਲਿਆ ਅਤੇ ਇਹ ਪੱਤੀ ਬੈਂਡ ਪਾ ਕੇ ਹੁਣ ਪੂਰੀ ਵਧੀਆ ਤਰੀਕੇ ਨਾਲ ਫਿੱਟ ਹੋ ਗਈ ਵਿੱਚ ਆਹ ਦੇਖੋ ਤੁਸੀਂ ਆਹ ਪੱਤੀ 'ਚ ਬੈਂਡ ਪਾਇਆ ਥੋੜ੍ਹਾ ਜਿਹਾ ਅੰਦਰਲੀ ਸਾਈਡ ਤੋਂ ਵੀ ਇੱਥੋਂ ਵੀ ਬੈਂਡ ਪਾਇਆ ਅਤੇ ਇਹਦੇ ਕਰਕੇ ਫਿੱਟ ਹੋ ਗਈ ਨਹੀਂ ਇਹਦੀ ਆਵਾਜ਼ ਨਹੀਂ ਬਣਦੀ ਸੀਗੀ ਜੇ ਮਤਲਬ ਪੱਤੀ ਨਾ ਟੇਢੀ ਹੁੰਦੀ ਅਤੇ ਹੁਣ ਸੈੱਟ ਆ ਗਈ ਬਸ ਫਿੱਟ ਹੋ ਗਈ ਅਤੇ ਹੁਣ ਆਪਾਂ ਚੱਲਦੇ ਹਾਂ ਵਾਹੁਣ ਅਤੇ ਫਿਰ ਤੁਹਾਨੂੰ ਮਿਲਦੇ ਹਾਂ ਅਤੇ ਆਪਾਂ ਇੱਕ ਹੋਰ ਚੀਜ਼ ਕਰਤੀ ਇਹਦੇ ਸ਼ੀਸ਼ੇ ਖੋਲ੍ਹਤੇ ਸ਼ੀਸ਼ੇ ਦੇ ਆਹ ਪਏ ਆ ਤੁਸੀਂ ਦੇਖ ਸਕਦੇ ਹੋ 13 ਨੰਬਰ ਦਾ ਇਹਨੂੰ ਚਾਬੀ ਲੱਗਦੀ ਹੈਗੀ ਸ਼ੀਸ਼ੇ ਖੋਲ੍ਹਣ ਲਈ ਅਤੇ ਇੱਕ ਸ਼ੀਸ਼ਾ ਟੁੱਟ ਗਿਆ ਜਿਵੇਂ ਤੁਹਾਨੂੰ ਪਤਾ ਹੀ ਆ ਦੂਜਾ ਵੀ ਖੋਲ੍ਹ ਹੀ ਦਿੱਤਾ ਇੱਕ ਭੈੜਾ ਲੱਗਦਾ ਸੀਗਾ ਦੇਖੋ ਹੁਣ ਤੁਸੀਂ ਘੈਂਟ ਲਾਦਾ ਟਰੈਕਟਰ ਤੁਸੀਂ ਆਪ ਹੀ ਚੈੱਕ ਕਰੋ ਬਿਨਾਂ ਸ਼ੀਸ਼ਿਆਂ ਤੋਂ ਸੋਹਣਾ ਲੱਗਦਾ ਗਾ ਅਤੇ ਗਾਈ ਤੁਸੀਂ ਦੇਖ ਸਕਦੇ ਹੋ ਕ੍ਰੋਸ ਵੀ ਪਾ ਲਿਆ ਆਪਾਂ ਹੁੱਕ ਕੱਢਤੀ ਅਤੇ ਹੁਣ ਆਪਾਂ ਚੱਲਦੇ ਹਾਂਗੇ ਵਾਹੁਣ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂਗੇ ਅਤੇ ਗਾਈ ਹੁਣ ਆਪਾਂ ਆ ਗਏ ਸੀਗੇ ਆਹ ਹਰੇ ਵਾਲਾ ਵਾਹੁਣਾ ਗਾ ਇੱਥੇ ਆਲੂ ਲਾਉਣੇ ਆ ਤਾਂ ਕਰਕੇ ਇੱਥੇ ਨਾ ਮਤਲਬ ਆਹੀ ਘੇਰਾ ਬਸ ਆਹ ਵੱਟ ਤੋਂ ਇੱਧਰ ਇੱਧਰ ਵਾਹੁਣਾ ਗਾ ਅਤੇ ਕਹਿੰਦੇ ਵੱਟ ਵੀ ਨਹੀਂ ਵਾਹੁਣੀ ਹੈਗੀ ਕਿਉਂਕਿ ਨਹੀਂ ਆਲੂਆਂ 'ਚ ਪਾਣੀ ਵਗ ਜੂਗਾ ਅਤੇ ਗੋਰੀ ਵੀਰਾ ਬਣਾਉਣਗੇ ਵੀਡੀਓ ਅਤੇ ਤੁਸੀਂ ਦੇਖੋ ਫਿਰ ਐਂ ਆ ਫਿਰ
गाइस असी रूटावेटर कटता देखो तुसी ते हुण असी छोटी ट्राली पाउण चलेंगे गुरीबेरां चाहीदी आ ते ना उत्थे मौके ते सिटी खुल के डिग पी ਜਾਣੀ ਕਿ ਇਹ ਟਾਇਟ ਨਹੀਂ ਕਰੀ ਸੀਗੀ ਆਪਾਂ ਹੁਣ ਇਹਨੂੰ ਟਾਇਟ ਕਰ ਦਿੰਦੇ ਹਾਂ ਜਿਹੜੀ ਦੁਬਾਰੇ ਨਾ ਖੁੱਲੇ ਉਹਦੇ ਬੇਦੀ ਜਿਹੜਾ ਨਟ ਨਹੀਂ ਸੀਗਾ ਜਿਹੜਾ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਉਹ ਨਟ ਕਸਣਾ ਰਹਿ ਗਿਆ ਉਹ ਨਟ ਆਪਾਂ ਹੁਣ ਬਾਅਦ ਚੋਂ ਕਸਾਂਗੇ ਹੁਣ ਟਾਈਮ ਨਹੀਂ ਹੈਗਾ ਫਿਰ ਕਸਾਂਗੇ ਤੇ ਗਾਈਜ਼ ਆਪਾਂ ਘਰੇ ਪਹੁੰਚ ਗਏ ਸੀਗੇ ਤੇ ਆਹ ਆਪਣਾ ਦੁੱਧ ਆ ਇਹ ਗੁਰੀ ਕੇ ਘਰੋਂ ਆਉਂਦਾ ਹੁੰਦਾ ਹੈਗਾ ਅੱਜ ਆਪਾਂ ਟਰੈਕਟਰ 'ਤੇ ਆਏ ਸੀਗੇ ਹੁਣ ਤਾਂ ਚੱਕ ਲਿਆਏ ਅਤੇ ਆਪਣੇ ਵਾਲੇ ਪਿੱਛੇ ਪਾਈ ਹੋਈ ਸੀਗੀ ਤੁਸੀਂ ਦੇਖ ਸਕਦੇ ਹੋ ਟਰਾਲੀ ਅਤੇ ਇਹਦੇ 'ਚੋਂ ਇੱਕ ਢੋਲ ਕੱਢਣਾ ਆਪਾਂ ਇੱਕ ਗੁਰੀ ਬਾਈ ਦਾ ਗਾ ਉਹਨੇ ਗੁਰੀ ਬਾਈ ਨਾਲ ਲੈ ਕੇ ਜਾਣਾ ਗਾ ਅਤੇ ਆਹ ਟਰਾਲੀ ਵੀ ਨਾਲ ਅਤੇ ਚਲੋ ਫਿਰ ਹੁਣ ਆਹ ਦੁੱਧ ਫੜਾ ਲਾ ਮੈਂ ਅੰਦਰ ਫਿਰ ਆਉਣਾ ਮੈਂ ਬਾਹਰੇ ਅਤੇ ਗਾਈਜ਼ ਮੈਂ ਬਾਹਰੇ ਆ ਚੁੱਕਿਆ ਸੀਗਾ ਅਤੇ ਹੁਣ ਅਸੀਂ ਆਹ ਢੋਲ ਲਾਉਣ ਲੱਗੇ ਇੱਕ ਅਤੇ ਇੱਕ ਤਾਂ ਜਿਵੇਂ ਗੁਰੀ ਬਾਈ ਨੇ ਲੈ ਕੇ ਜਾਣਾ ਇਹਨੂੰ ਲਾਉਂਦੇ ਹਾਂ ਅਤੇ ਫਿਰ ਆਹ ਟਰਾਲੀ ਕੱਢ ਕੇ ਦੂਜੇ ਟਰੈਕਟਰ ਮਗਰ ਪਾ ਕੇ ਫਿਰ ਉਹਨੂੰ ਕੱਢੇ ਆਉਂਦੇ ਹਾਂ ਅਤੇ ਗਾਈਜ਼ ਤੁਸੀਂ ਦੇਖ ਸਕਦੇ ਹੋ ਆਹ ਢੋਲ ਦਾ ਆਪਾਂ ਲਾਤਾ ਬਾਹਰੇ ਕੱਢਤਾ ਆਹ ਦੇਖੋ ਤੁਸੀਂ ਇਹਦੇ 'ਚ ਹਵਾ ਭਰ ਗਈ ਇੱਧਰੋਂ ਨਿਕਲਦਾ ਸੀਗਾ ਤੇਲ ਇਹ ਆਹ ਢੋਲ ਆਪਾਂ ਵਿਚਾਲੇ ਕਰ ਲੈਂਦੇ ਹਾਂ ਕਿਉਂਕਿ ਫਿਰ ਇੱਕ ਲਿੰਕ 'ਤੇ ਜ਼ੋਰ ਪਊਗਾ ਨਾ ਵਜਨ ਖਾਸਾ ਹੁੰਦਾ ਇਹਦੇ 'ਚ ਘੱਟੋ ਘੱਟ ਕਿੰਨੇ ਲੀਟਰ ਤੇਲ ਆ ਬਾਈ ਇਹਦੇ 'ਚ ਇਹਦੇ 'ਚ 235 ਤੋਂ 40 ਤੱਕ ਹੋਊਗਾ ਮੈਂ ਲੱਗਦਾ 235 ਜਾਂ 40 ਇੰਨਾ ਕੁ ਇਹਦੇ 'ਚ ਤੇਲ ਹੈਗਾ ਅਤੇ ਇਹਦੇ 'ਚ ਥੋੜ੍ਹਾ ਜਿਹਾ ਜ਼ਿਆਦਾ ਹੈ ਵੱਡਾ ਢੋਲ ਆ ਅਤੇ ਬਾਕੀ ਡਾਲਾ ਲਾ ਦਈਏ ਆਪਾਂ ਚੱਲਦੇ ਹਾਂਗੇ ਅਤੇ ਗਾਈਜ਼ ਤੁਸੀਂ ਦੇਖ ਸਕਦੇ ਹੋ ਆਪਾਂ ਨਾ ਢੋਲ ਤਾਂ ਲਾਤਾ ਸੀਗਾ ਅਤੇ ਹੁਣ ਆਪਾਂ ਚੱਲੇ ਹਾਂਗੇ ਟਰੈਕਟਰ ਲੈ ਕੇ ਇਹਦੇ ਨਾਲ ਹੀ ਕੱਢੇ ਆਉਂਦੇ ਹਾਂਗੇ ਕਿਉਂਕਿ ਇਹ ਟਰਾਲੀ ਫਿਰ ਉਹਦੇ ਮਗਰ ਪਾਵਾਂਗੇ ਕੱਢੇ ਆਉਂਦੇ ਯਾਰ ਨਾਲੇ ਰੀਲਾਂ ਬਣ ਜਾਣਗੀਆਂ ਮੇਨ ਗੱਲ ਤਾਂ ਇਹ ਹੈਗੀ ਚਲੋ ਕਰਦੇ ਇਹਨੂੰ ਸਟਾਰਟ ਇਹ ਲਓ ਜੀ ਚਲੋ ਚੱਲੀਏ ਅਤੇ ਗਾਈਜ਼ ਆਪਾਂ ਗੁਰੀ ਕੇ ਘਰੇ ਪਹੁੰਚ ਗਏ ਸੀਗੇ ਹੁਣ ਆਪਾਂ ਢੋਲ ਲਾਉਣ ਲੱਗੇ ਸੀਗੇ ਅਤੇ ਢੋਲ ਲਾ ਕੇ ਟਰਾਲੀ ਇੱਧਰੀਏ ਕਿਤੇ ਕੱਢ ਦੇਣੀ ਆ ਕਿਉਂਕਿ ਟਰਾਲੀ ਦੀ ਲੋੜ ਹੈਗੀ ਗਾਈਜ਼ ਹੁਣ ਆਪਾਂ ਆਏ ਸੀਗੇ ਰੀਲਾਂ ਰੂਲਾਂ ਬਣਾਉਣ ਆਪਣਾ ਜਾਂਡੀਆ ਤਾਂ ਆ ਗਿਆ ਅਤੇ ਹੁਣ ਇੱਥੇ ਨਾ ਆਪਣੇ ਖੱਤੇ ਦੇ ਨਾਲ ਹੀ ਇੱਥੇ ਆਲੂ ਪੱਟਣ ਲੱਗੇ ਸੀ ਵਿਹਲੀ ਜਗ੍ਹਾ ਸੀਗੀਆਂ ਉਰੇ ਰੀਲਾਂ ਬਣਾ ਲੈਂਦੇ ਹਾਂ ਦੋਨੇ ਜਾਂਡੀਆ ਲੈ ਕੇ ਅਤੇ ਆਹ ਦੇਖ ਸਕਦੇ ਤੁਸੀਂ ਆਲੂ ਪੱਟਣ ਲੱਗੇ ਤੁਹਾਨੂੰ ਮੈਂ ਦਿਖਾਉਂਦਾ ਹੈਗਾ ਆਹ ਸਾਈਜ਼ ਹੈਗਾ ਸਾਰਾ ਅਤੇ ਇਹ ਖੱਤਾ ਨਵਾਂ ਹੈਗਾ ਇੱਥੇ ਯਾਨੀ ਕਿ ਇੱਕ ਦੋ ਸਾਲ ਹੀ ਲੱਗਿਆ ਨਾ ਜੀ ਆਲੂ ਪਹਿਲਾ ਸਾਲ ਅੱਛਾ ਪਹਿਲਾ ਸਾਲ ਹੀ ਆ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਤਾਂ ਗੁੱਲੀ ਡੰਡਾ ਜ਼ਿਆਦਾ ਹੈਗਾ ਜਦੋਂ 3-4 ਸਾਲ ਲਗਾਤਾਰ ਲੱਗ ਜਾਂਦਾ ਹੈਗਾ ਫਿਰ ਚਲਿਆ ਜਾਂਦਾ ਗੁੱਲੀ ਡੰਡਾ ਫਿਰ ਨਹੀਂ ਰਹਿੰਦਾ ਦੇਖੋ ਤੁਸੀਂ ਆਲੂ ਦਾ ਸਾਈਜ਼ ਅਤੇ ਬਾਕੀ ਜਿਹੜੀਆਂ ਮੀਹਾਂ ਨਾਲ ਯਾਨੀ ਕਿ ਕਹਿੰਦੇ ਸੀ ਨੁਕਸਾਨ ਹੋਇਆ ਕੁਝ ਜ਼ਿਆਦਾ ਨੁਕਸਾਨ ਨਹੀਂ ਹੋਇਆ ਬਸ ਥੋੜ੍ਹਾ ਜਿਹਾ ਬੀਜ ਦਾ ਜਿਹੜਾ ਆਪਣਾ ਆਲੂ ਦਾ ਸਾਈਜ਼ ਆ ਉਹ ਥੋੜ੍ਹਾ ਜਿਹਾ ਘੱਟ ਰਹਿ ਗਿਆ ਅਤੇ ਤੁਸੀਂ ਆਪ ਹੀ ਦੇਖ ਸਕਦੇ ਹੋਗੇ ਬਾਕੀ ਅਤੇ ਗਾਈ ਮੈਂ ਆ ਗਿਆ ਸੀ ਗੋਰੀ ਬ੍ਰੇਕ ਘਰੇ ਆਹ ਲੈ ਕੇ ਚੱਲਦੇ ਹਾਂ ਟਰੈਕਟਰ ਆਪਾਂ ਚਾਬੀ ਲੈ ਆਉਂਦੀ ਮੈਂ ਚੱਲਦੇ ਹਾਂ ਅਤੇ ਮੋਟਰ 'ਤੇ ਤਾਂ ਮੈਂ ਗਾਈ ਆ ਚੁੱਕਿਆ ਸੀਗਾ ਅਤੇ ਦੇਖੋ ਇੱਕ ਟਰੈਕਟਰ ਆਪਾਂ ਗੋਰੀ ਵਾਲਾ ਉਹ ਖੜਾ ਤਾ ਹੁਣ ਮੈਂ ਆਪਦੇ ਵਾਲਾ ਵੀ ਉੱਥੇ ਲੈ ਕੇ ਚੱਲਦਾ ਚਾਬੀ ਜੇਬ 'ਚ ਆ ਗਈ ਲੈ ਕੇ ਚੱਲਦੇ ਹਾਂ ਉੱਥੇ ਅਤੇ ਗਾਈ ਤੁਸੀਂ ਦੇਖ ਸਕਦੇ ਹੋ ਦੋਨੇ ਟਰੈਕਟਰ ਆਪਾਂ ਇਕੱਠੇ ਖੜਾ ਲਏ ਹੋਏ ਹੈਗੇ ਕਿਵੇਂ ਲੱਗਦੇ ਆ ਕਮੈਂਟ ਕਰਕੇ ਦੱਸਿਓ ਅਤੇ ਸੋਹਣਾ ਲੱਗਦਾ ਕੋਕਾ ਬਹੁਤ ਸੋਹਣੇ ਲੱਗਦੇ ਆ ਦੇਖੋ ਤੁਸੀਂ ਦੋਨੇ ਇਕੱਠੇ ਖੜੇ ਹੈਗੇ ਅਤੇ ਬਾਕੀ ਹੁਣ ਬਣਾਉਂਦੇ ਹਾਂ 2-4 ਰੀਲਾਂ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਮੇਰੇ ਇੰਸਟਾਗ੍ਰਾਮ 'ਤੇ ਇੱਥੇ ਨੀਚੇ ਆਈਡੀ ਆ ਰਹੀ ਹੋਊਗੀ ਨੂਰ ਅੱਪਲ 3600 ਜਾ ਕੇ ਇੱਕ ਵਾਰ ਜ਼ਰੂਰ ਫੋਲੋ ਕਰ ਲਿਓ ਗਾਈਜ਼ ਆਪਾਂ ਰੀਲਾਂ ਬਹੁਤ ਬਣਾ ਲਈਆਂ ਅਤੇ ਇਹਦਾ ਨਾ ਸਮੋਕ ਸਿਸਟਮ ਖੜ ਜਾਂਦਾ ਹੈਗਾ ਵਿੱਚ ਵਿੱਚ ਉਹ ਪਤਾ ਨਹੀਂ ਕਾਹਦੀ ਪ੍ਰੋਬਲਮ ਆ ਗਈ ਉਹ ਵੀ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਤੱਕ ਜਾਣੀ ਕਿ ਹੁਣ ਤਾਂ ਕੰਮ ਹੀ ਚੱਲ ਪਿਆ ਹੁਣ ਤਾਂ ਕੀ ਦੇਖਾਂਗੇ ਹੁਣ ਤਾਂ ਇਹਦਾ ਸਮਾਨ ਜਿਹਾ ਲਾ ਦਾਂਗੇ ਸਾਰਾ ਅਤੇ ਬਸ ਉਹ ਲਾ ਦਾਂਗੇ ਸਲਾਂਸਰ ਵੀ ਦੂਜਾ ਇਹ ਲਾਉਣਾ ਪਿਆ ਤਾਂ ਲਾ ਲਾਂਗੇ ਬਾਹੀ ਵਿਹੜੇ ਨਹੀਂ ਫਿਰ ਆਹੀ ਠੀਕ ਹੈਗਾ ਚੱਲਣ ਦਿੰਦੇ ਐਵੇਂ ਅਤੇ ਉੱਧਰ ਉਹ ਮੁੰਡਾ ਦੇਖ ਲਓ ਸਾਡਾ ਅਤੇ ਗਾਈਜ਼ ਮੈਂ ਘਰੇ ਆ ਗਿਆ ਸੀਗਾ ਅਤੇ ਹਮੇਸ਼ਾ ਵਾਂਗੂ ਆਪਾਂ ਟਰੈਕਟਰ ਅੰਦਰ ਕਰ ਚੁੱਕੇ ਹਾਂਗੇ ਮੈਨੂੰ ਪਤਾ ਮੈਂ ਤੁਹਾਨੂੰ ਪਿਛਲੇ ਵਲੌਗ 'ਚ ਵੀ ਕਿਹਾ ਸੀ ਉਹ ਵੀ ਕੱਲ੍ਹ ਨੂੰ ਆਲੂ ਪੱਟਾਂਗੇ ਹੁਣ ਪੱਕਾ ਆਲੂ ਪੱਟਣੇ ਆਗੇ ਮੈਨੂੰ ਐਗਜੈਕਟ ਨਹੀਂ ਪਤਾ ਸੀਗਾ ਅੱਜ ਪਤਾ ਲੱਗ ਗਿਆ ਅਤੇ ਬਾਕੀ ਇੱਥੇ ਵਲੌਗ ਨੂੰ ਖਤਮ ਕਰਦੇ ਹਾਂ ਮੇਰਾ ਤੁਹਾਨੂੰ ਵਲੌਗ ਪਸੰਦ ਆਇਆ ਹੋਊਗਾ ਅਤੇ ਅੱਜ ਗੁਰੀਆ ਯਾਨੀ ਕਿ ਟਰੈਕਟਰ ਚਲਾ ਕੇ ਬਹੁਤ ਵਧੀਆ ਲੱਗਿਆ ਮੈਂ ਬਹੁਤ ਟਾਈਮ ਬਾਅਦ ਚਲਾਇਆ ਅਤੇ ਉਹਨੂੰ ਚਲਾਉਣ 'ਚ ਸਵਾਦ ਕਿਉਂ ਆਉਂਦਾ ਕਿਉਂਕਿ ਨਾ ਉਹਦੀ ਸੀਟ 'ਤੇ ਇੱਥੇ ਉਹ ਰੱਖੇ ਉਹ ਬਾਹਰ ਰੱਖਣ ਵਾਲੇ ਬਣੇ ਹੋਏ ਹੈਗੇ ਜਿਹਦੇ 'ਤੇ ਆਪਾਂ ਬਾਹਰ ਰੱਖ ਕੇ ਐਂ ਪੂਰਾ ਵਧੀਆ ਗੇਅਰ ਗੁਰ ਪਾ ਸਕਦੇ ਹਾਂ ਇਹਦੇ ਵੀ ਆਪਾਂ ਉਸ ਸੀਟ ਦਾ ਲਵਾਵਾਂਗੇ ਜਿਹੜੇ ਆ ਬਾਹਰ ਰੱਖਣ ਵਾਲੇ ਅਤੇ ਇਹਦੇ ਜਗ੍ਹਾ ਘੱਟ ਆ ਤਾਂ ਕਰਕੇ ਨਹੀਂ ਸੋਹਣਾ ਲੱਗਦਾ ਅਤੇ ਬਾਕੀ ਟਾਇਰ ਵਗੈਰਾ ਸਾਰਾ ਕੁਛ ਹੁਣ ਤੁਸੀਂ ਸਿਰਫ 15-20 ਦਿਨ ਰੁਕ ਜਾਓ ਪਹਿਲਾਂ ਤਾਂ ਟਾਇਰ ਹੀ ਪਵਾ ਕੇ ਲਿਆਵਾਂਗੇ ਬਾਕੀ ਗੱਲਾਂ ਬਾਅਦ 'ਚੋਂ ਬਾਕੀ ਕੰਮ ਬਾਅਦ 'ਚੋਂ ਕਰਾਂਗੇ ਟਾਇਰਾਂ ਦੇ ਤੁਹਾਡੇ ਬਾਹਲਾ ਮਤਲਬ ਡਿਮਾਂਡ ਹੈਗੀ ਟਾਇਰ ਆਪਾਂ ਛੇਤੀ ਚੇਂਜ ਕਰਾ ਦੇਣੇ ਆ ਅਤੇ ਬਾਕੀ ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ ਓਕੇ ਬਾਏ ਬਾਏ ਟਾਟਾ